गुरु गोबिंद सिंह महाराज जी ने चार पुत्र कुर्बान किए ने उहदी सोच ते किन्ना गुबारा टोक के देंदे पए हो। औकात ते वेखो अपनी किन्नी कु साडी किन्नी कु गुरु गोबिंद सिंह दी सोच ते पैरा देने पए आ। असलामुअलैकम दोस्तों, गल पता की है कि जिंदगी दे विच कुछ अच्छे लोग भी मिलते हैं, कुछ बुरे लोग भी मिलते हैं। सिख भरा खालसा राज की गल तो करते हैं, लेकिन जो खालसा राज टुरन लगता ना तो फिर कुछ लोग पिछों लत्तां खिंचन लग पैंदे ने, क्योंकि बहुत सारे लीडर ऐसे ने कि जेडे खालसा राज के नाँ ते चले ने तो फिर उन्होंने पिछे जेडे सपोर्टर ने वो उन्हां दियां लत्तां खिंचन लग पैंदे ने। फिर इंडियन गौरमेंट की करती है कि उन्होंने फड़ के या जेल च कर दी या अगे पिछे कर देंदी है। तो दोस्तों इस तरह खालसा राज वजूद नहीं आना। एक सिख भरा है वो अपने सिख भरावां दे नाल बहुत ज़्यादा गुस्से दे विच कहिंदा कि जदों भी कोई लीडर टुरदा तो तुसीं उहदियां लत्तां खिंचदे हो। अज की वीडियो देखने कि खालसा राज किस तरह आएगा तो खालसा राज किस तरह कायम कर सकते हैं। इस वीडियो में एंड तक देखना, उस बाद आपके छोटा जिहा रिव्यू करने। त्रिफाप दे पुल बदे दीप सिद्धू कुछ दिन बाद दीप सिद्धू का एक्सीडेंट हो जाता है। मैनू नहीं पता दीप सिद्धू का एक्सीडेंट क्यों होया, किवें होया, किन्ने करवाया। जदों मर गया मरण तो बाद तुसी सारे आपां मेरे समेत ही आपां नूं पूरे शहीदी दे दर्जे दे दिते। जिंदाबाद दीप सिद्धू, जिंदाबाद दीप सिद्धू। थोड़े दिन बाद दीप सिद्धू नूं भुल गए। उदू बाद आ गया अमृतपाल। मैनू एक दसो जिन्ना चिर अमृतपाल पंजाब दा पला करता रहा सारे आपां उहदे पिछे चलते रहे। आपां बड़ियां उहदियां तरीफां दे पुल बदे, लेकिन विच कुछ कु बंदिया ने ऐसा मुद्दा चुकिया उहदे चितना च डांग दे के खालिस्तान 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 दा झंडा चढ़ाओ, खालिस्तान दा फलाना कर दो, उन्हूं ऐसा उंगल ते चाढ़िया उस सारा ही काम दा बेड़ा गर्क करके रख दिता। सही गल, सही गल। डब्ल्यू गढ़ जेल च सुटिया। ओए होए ते जे इहो जे तमगे ना दईए आपां ते अगले दा घर ते ना बर्बाद होए। व्याह है भरिया अपना परिवार वाला अमृतपाल ओनू ऐसा आपां दूजे बन्ने जोड़िया खालिस्तान आले बन्ने चंगी पौड़ी रोटी खांदे बंदे नूं दे के डंडा आपां ओनू जोड़िया ते हुण ओह डब्ल्यू गढ़ जेल च। मैनू नहीं मेद अपने पंजाब दा इक्का दुक्का ही वीर कोई जांदा होना ओहदे मगर। ओए होए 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 ओहदे मगर नहीं गया। ओए होए ओह याद है कि भुल गए ओह सारे किन्ने कु दीप अमृतपाल दे तुसीं धरने लाए ने। एक वीर कहन लगा मैं धरने लावांगा, सारे तुसीं ओहदे घर जाके बह गए। तू कौन हुंदा, तू कित्थों आ गया, तू किधरों आण के धरने लाते, तू की करेगा, तू उल्ट चलेगा, तू पैसे कमाने चाहना है। जे को पला करदा ते करन नहीं देंदे तुसी, तुसी पला करन जोगे नहीं, पला के दा सोच नहीं सोच जोगे सोच सोचदे नहीं। ते हुण बड़े उहदे गाने चले अमृतपाल वीर ने आ करता, दीप सिद्धू वीर ने आ करता, गाने चल गए। मैनू मेरे फिल्म भी क्यों कुछ दिन पहले तो दीप सिद्धू गदार सी, उदू बाद तुसी तमगे लाते शहीदी का दर्जा देता है। क्यों भाई फिर सरदार जी चलो ओ गुजरिया टाइम लंघिया। उदू बाद आ गया अमृतपाल, तुहानू पहलू भी दस्या ते अमृतपाल नू ऐसे तमगे जोड़े ते अमृतपाल नू उतली टीसी ते ऐसा चढ़ाया ओ मारिया गवर्नमेंट ने चुक के। गवर्नमेंट दे नाल मत्था लाना सौखा नहीं, गलत है। ਉਹਨੂੰ ਕਿਸੇ ਨੇ ਵੀਰ ਨੇ ਐਸਾ ਕਿਸੇ ਨੇ ਭਰਾ ਨੇ ਪੱਟੀ ਪੜਾਈ ਵੀ ਤੂੰ ਚੰਗਾ ਭਲਾ ਬੱਚਿਆਂ ਨਸ਼ਾ ਛਡਾਉਣਾ ਪਿਆ ਲੋਕਾਂ ਦੇ, ਚਲੋ ਬਹੁਤ ਸੋਹਣੇ ਕੰਮ ਕਰਦਾ ਪਿਆ ਗੌਰਮੈਂਟ ਦੇ ਉਲਟ ਚੱਲ ਕੇ। ਨਾ ਖਾਲਿਸਤਾਨ ਮੈਂ ਬਣਾਉਣ ਜੋਗਾ ਤੇ ਨਾ ਤੁਸੀਂ ਬਣਾਉਣ ਜੋਗੇ, ਇਕੱਲੇ ਇਕੱਲੇ ਸਮਝਿਆ ਰੋਟੀ ਖਾਂਦੇ ਹਾਂ ਤੇ ਖਾਂਦੇ ਰਹੀਏ, ਜਿੱਥੇ ਖਾਂਦੇ ਹਾਂ ਉੱਥੇ ਬੜੀ ਵਧੀਆ ਖਾਂਦੇ ਹਾਂ, ਬੜੇ ਸੋਹਣੇ ਖਾਂਦੇ ਹਾਂ। ਉਹ ਐਸਾ ਮੁੱਦਾ ਛੇੜਿਆ ਉਦੋਂ ਬਾਅਦ ਉਹਨੂੰ ਕਿਸੇ ਨੇ ਉਹ ਇੱਕ ਉਹਦਾ ਸਾਥੀ ਜੋ ਸੀ ਪੁਲਿਸ ਲੈ ਗਈ ਚੁੱਕ ਕੇ। ਮੈਂ ਉਹਦੇ ਬਾਰੇ ਵੀ ਇੱਕ ਵੀਡੀਓ ਪਾਈ ਸੀ ਲੇਕਿਨ ਮੈਂ ਉੱਥੇ ਗਲਤ ਸਾਂ, ਮੈਨੂੰ ਪਤਾ ਨਹੀਂ ਸੀ ਅਸਲੀਅਤ ਦਾ। ਉਹ ਗੁਰੂ ਗ੍ਰੰਥ ਸਾਹਿਬ ਲੈ ਕੇ ਗੁਰਦੁਆਰਾ ਸਾਹਿਬ ਚਲਾ ਗਿਆ। ਵਾਹਿਗੁਰੂ ਵਾਹਿਗੁਰੂ ਮਾਫ਼ ਕਰਿਆ ਜੇ ਸੋਰੀ ਲਾਈਵ 'ਚ। ਗੁਰੂ ਗ੍ਰੰਥ ਸਾਹਿਬ ਲੈ ਕੇ ਥਾਣੇ ਤੁਰ ਗਿਆ, ਉੱਥੇ ਬੇਅਦਬੀ ਹੋਣੋਂ ਮਸਾਂ ਬਚੀ। ਫਿਰ ਤੁਸੀਂ ਚਲੋ ਮੈਨੂੰ ਨਹੀਂ ਪਤਾ ਉਹ ਚੰਗਾ ਕੀਤਾ ਮਾੜਾ ਕੀਤਾ, ਸਾਰੇ ਅੰਮ੍ਰਿਤਪਾਲ ਦੇ ਬਰਖਿਲਾਫ਼ ਹੋ ਗਏ। ਇਸੇ ਮੂੰਹ ਨਾਲ ਉਹ ਘੱਟ ਤੋਂ ਘੱਟ ਇੱਕ ਦੇ ਤੇ ਰਿਹਾ ਕਰੋ, ਘੱਟ ਤੋਂ ਘੱਟ ਇੱਕ ਦੇ ਬਣੋ।
ਇਹ ਕੋਈ ਚੰਗਾ ਤੁਰਦਾ ਚੰਗਾ ਕਰਦਾ ਉਹਨੂੰ ਦੱਸੋ ਨਾ ਉਹਨੂੰ ਰਾਹ ਦੱਸੋ ਉਹਨੂੰ ਅਮਰੋ ਇਸੇ ਮੂੰਹ ਦੇ ਨਾਲ ਪਤਾ ਨੀ ਸਾਡਾ ਮੂੰਹ ਹੈ ਕਿ ਚਿੱਤੜ ਨੇ ਇਸੇ ਮੂੰਹ ਨਾਲ ਅਸੀਂ ਕਹਿਣ ਲੱਗ ਪਿਆ ਮੁਰਦਾਬਾਦ ਇਹਨੇ ਅੰਮ੍ਰਿਤਪਾਲ ਨੇ ਆਹ ਕਰਤਾ ਗੁਰੂ ਸਾਹਿਬ ਦੀ ਬੇਅਦਬੀ ਕਰਾਤੀ ਇਹ ਪਹੁੰਚ ਗਿਆ ਥਾਣੇ ਲੈ ਕੇ ਪਹੁੰਚ ਗਿਆ ਜੀ ਗੁਰੂ ਗ੍ਰੰਥ ਸਾਹਿਬ ਫਿੜੇ ਮੁੱਠ ਸਾਡਾ ਇਹੋ ਜਿਹਾ ਜਿਹੜਾ ਅਸੀਂ ਇਹੋ ਜਿਹਾ ਕੰਮ ਕਰਦੇ ਹਾਂ ਚਲੋ ਉਥੋਂ ਨਿਬੜਿਆ ਜੋ ਬਾਹਰ ਆ ਗਿਆ ਉਹਦੇ ਬਾਅਦ ਕੰਮ ਚੰਗੇ ਕਰਨ ਲੱਗ ਗਿਆ ਫਿਰ ਕਹਿਣ ਲੱਗ ਪਿਆ ਅੰਮ੍ਰਿਤਪਾਲ ਵੀਰ ਅੰਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਅੰਮ੍ਰਿਤਪਾਲ ਤੇਰੀ ਸੋਚ ਤੇ ਆਪ ਪਹਿਰਾ ਦਿੰਦੇ ਠੋਕ ਕੇ ਕਿੱਥੇ ਗਏ ਤੁਹਾਡੀ ਸੋਚ ਕਿੱਥੇ ਗਏ ਠੋਕ ਕੇ ਤੁਸੀਂ ਪਹਿਰਾ ਦੇਣ ਵਾਲੇ ਉਹ ਡਿਬਲੂਗੜ੍ਹ ਜੇਲ੍ਹ ਚ ਸੁੱਟਿਆ ਦੇ ਲਓ ਪਹਿਰੇ ਕਿੰਨੇ ਕੁ ਪਹਿਰੇ ਦਿੰਦੇ ਹੋ ਕੋਈ ਨੀ ਵੀਰ ਮੇਰਿਆ ਮੈਂ ਆਹਨਾ ਵੀ ਕਿਸੇ ਨੂੰ ਉਂਗਲ ਨਾ ਦਿਆ ਕਰੋ ਗਲਤ ਪਾਸੇ ਨਾ ਕਿਸੇ ਨੂੰ ਚੜਾਇਆ ਕਰੋ ਜੇ ਕੋਈ ਚੱਲਦਾ ਨਾ ਉਹਦੇ ਪਿੱਛੇ ਤੁਰ ਕੇ ਵਿਖਾਓ ਬੰਦਿਆਂ ਨੂੰ ਤੁਰੋ ਉਹਦੇ ਨਾਲ ਮੋਢੇ ਦੇ ਨਾਲ ਮੋਢਾ ਜਾ ਕੇ ਘੱਟ ਤੋਂ ਘੱਟ 10 ਬੰਦੇ ਦੇ ਪੰਜਾਬ ਸਾਰਾ ਹੀ ਖਤਮ ਹੋ ਗਿਆ ਪੰਜਾਬ ਚ ਸਾਰੇ ਮਰ ਗਏ ਨੇ 10 ਬੰਦੇ ਦੇ ਘੱਟ ਤੋਂ ਘੱਟ ਜਾ ਕੇ ਆਮ ਉਹ ਪਹਿਲੂ ਉਹਦੇ ਬਾਜੇ ਕਾ ਜਿਹੜਾ ਮੰਤਰੀ ਸੀ ਉਹਦੇ ਵੀ ਕਿਸੇ ਨੇ ਐਸੀ ਟਿੱਚਰ ਲਾਈ ਵੀੜ ਰੀਲਾਂ ਬਣਾ ਬਣਾ ਚੜਾਈਆਂ ਆ ਜਾ ਬਿੱਟੂ ਅੰਜ ਕਰਦਾ ਸੀ ਉਹ ਬਿੱਟੂ ਨੂੰ ਐਸਾ ਉਂਗਲ ਦਿੱਤੀ ਤੂੰ ਬੱਲੇ ਬੱਲੇ ਸਿਰਫ ਅਸੀਂ ਨਾ ਕਮੈਂਟਾਂ ਚ ਕਹਿਣ ਜੋਗੇ ਹਾਂ ਓ ਵਾਹ ਵਧੀਆ ਬੱਲੇ ਬੱਲੇ ਠੋਕ ਕੇ ਕਮੈਂਟਾਂ ਚ ਕਹਿਣ ਜੋਗੇ ਹਾਂ ਕਿਸੇ ਦੇ ਨਾਲ ਨੀ ਖੜਨ ਜੋਗੇ ਆਪਾਂ ਕਿਸੇ ਦੇ ਨਾਲ ਨੀ ਤੁਰਦੇ ਉਹ ਅੰਮ੍ਰਿਤਪਾਲ ਵੀ ਤੇ ਉਹ ਤੇਰਾ ਬਾਜੇ ਕਾ ਮੰਤਰੀ ਵੀ ਉਹ ਵੀ ਡਿਬਲੂ ਗੇਟ ਚ ਦੋਵੇ ਮਾਰੇ ਚੁੱਕੇ ਉਹਨਾਂ ਦਾ ਬੇੜਾ ਗਰਕ ਐਸਾ ਕੀਤਾ ਉਦੋਂ ਬਾਅਦ ਸਰਦਾਰ ਜੀ ਆ ਗਿਆ ਹੋਣਾ ਵੀਰ ਝੋਟਾ ਹੈ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਸਾਰੇ ਪੰਜਾਬ ਨੂੰ ਔਰ ਸਾਰੇ ਵੀਰਾਂ ਨੂੰ ਹੁਣ ਇਹਦੇ ਬਣ ਕੇ ਰਿਹਾ ਜੇ ਹੁਣ ਦੂਜੀ ਵਾਰ ਤੀਜੀ ਵਾਰ ਹੋ ਗਈ ਹੈ ਹੁਣ ਇਹ ਨਸ਼ਾ ਚੜਾਉਣ ਵਾਸਤੇ ਵੀਰ ਆ ਗਿਆ ਨਾ ਘੱਟ ਤੋਂ ਘੱਟ ਇਹਦੀ ਸੋਚ ਤੇ ਪਹਿਰਾ ਠੋਕ ਕੇ ਦੇ ਲਓ ਨਾਰੇ ਲਾਇਆ ਨੀ ਕੁਝ ਹੋਣਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਦੀਪ ਸਿੱਧੂ ਤੇਰੀ ਸੋਚ ਤੇ ਅੰਮ੍ਰਿਤਪਾਲ ਤੇਰੀ ਸੋਚ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਪੁੱਤਰ ਕੁਰਬਾਨ ਕੀਤੇ ਨੇ ਉਹਦੀ ਸੋਚ ਤੇ ਕਿੰਨਾ ਕੁ ਪਹਿਰਾ ਠੋਕ ਕੇ ਦਿੰਦੇ ਪਏ ਹੋ ਔਕਾਤ ਤੇ ਵੇਖੋ ਆਪਣੀ ਕਿੰਨੀ ਕੁ ਸਾਡੀ ਕਿੰਨੀ ਕੁ ਗੁਰੂ ਗੋਬਿੰਦ ਸਿੰਘ ਦੀ ਸੋਚ ਤੇ ਪਹਿਰਾ ਦੇਣੇ ਪਏ ਹਾਂ ਇਹਨਾਂ ਬੰਦਿਆਂ ਪਿੱਛੇ ਉਹ ਜਿਹਨਾਂ ਸਾਰਾ ਪਰਿਵਾਰ ਸਰਬੰਸ ਲੁਟਾ ਦਿੱਤਾ ਉਹਦੀ ਸੋਚ ਤੇ ਤਾਂ ਅਸੀਂ ਪਹਿਰਾ ਠੋਕੇ ਦਿੰਦੇ ਨਹੀਂ ਤੇ ਇਹਦੀ ਸੋਚ ਤੇ ਪਹਿਰਾ ਅਸੀਂ ਦਿਆਂਗੇ ਜੋ ਆ ਗਏ ਨੇ ਕਿਉਂਕਿ ਸਾਨੂੰ ਨਾ ਖਵਾਉਣ ਵਾਲਾ ਚਾਹੀਦਾ ਕੋਈ ਜਿਹੜਾ ਖਵਾਉਂਦਾ ਹੈ ਨਾ ਅਸੀਂ ਉਹਦੇ ਪਿੱਛੇ ਪੈਰੇ ਬੜੇ ਠੋਕ ਕੇ ਦਿੰਦੇ ਦੋਸਤੋ ਇਹ ਸੀ ਵੀਡੀਓ ਅਤੇ ਇਸ ਸਿੱਖ ਭਰਾ ਦੇ ਨਾਲ ਮੈਂ ਕਿਸੇ ਹੱਦ ਤੱਕ ਸਹਿਮਤ ਨਹੀਂ ਹੈਗਾ ਕਿਉਂਕਿ ਕੁਛ ਲੋਕ ਜਿਹੜੇ ਨੇ ਜਿਹੜੇ ਨਾਲ ਚੱਲਦੇ ਨੇ ਇਹ ਉਹਨਾਂ ਨੂੰ ਡੀਮੋਟੀਵੇਟ ਕਰ ਰਹੇ ਨੇ ਅਤੇ ਕੁਛ ਜਿਹੜੇ ਨਹੀਂ ਚੱਲਦੇ ਉਹਨਾਂ ਨੂੰ ਮੋਟੀਵੇਸ਼ਨ ਮਿਲਦੀ ਪਈ ਹੈ ਬਾਕੀ ਗੱਲ ਇਹਨਾਂ ਦੀ ਕਿਸੇ ਹੱਦ ਤੱਕ ਇਹ ਵੀ ਠੀਕ ਹੈ ਕਿ ਪਹਿਲੋਂ ਦੀਪ ਸਿੱਧੂ ਆਏ ਉਹ ਬਹੁਤ ਵੱਡੇ ਗੁਲੂਕਾਰ ਸੀ ਅਤੇ ਉਹਨਾਂ ਨੇ ਵੀ ਖਾਲਿਸਤਾਨ ਦਾ ਇੱਕ ਮੁੱਦਾ ਲੈ ਕੇ ਚੱਲੇ ਅਤੇ ਉਹਦੀਆਂ ਵੀ ਲੱਤਾਂ ਖਿੱਚਣ ਲੱਗ ਪਏ ਅਤੇ ਪਤਾ ਹੀ ਨਹੀਂ ਲੱਗਾ ਕਿਸ ਟਾਈਮ ਐਕਸੀਡੈਂਟ ਹੋ ਗਿਆ ਫਿਰ ਤੁਹਾਡਾ ਭਰਾ ਅੰਮ੍ਰਿਤਪਾਲ ਸਿੰਘ ਆਏ ਉਹ ਵੀ ਮਤਲਬ ਕਿ ਨਸ਼ੇ ਤੋਂ ਲੋਕਾਂ ਨੂੰ ਛੁਡਾ ਰਹੇ ਸੀ ਲੇਕਿਨ ਉਹਨਾਂ ਨੂੰ ਤੁਸੀਂ ਲੈ ਗਏ ਮਤਲਬ ਸਿੱਖ ਜਿਹੜੇ ਕੁਛ ਜੋਸ਼ੀਲੇ ਸਿੱਖ ਉਹ ਲੈ ਗਏ ਖਾਲਿਸਤਾਨ ਵੱਲ ਖਾਲਸਾ ਰਾਜ ਵੱਲ ਠੀਕ ਹੈ ਇਹਨਾਂ ਦਾ ਹੱਕ ਹੈ ਸਿੱਖ ਭਰਾਵਾਂ ਦਾ ਇਹ ਹੱਕ ਹੈ ਕਿ ਖਾਲਿਸਤਾਨ ਖਾਲਸਾ ਰਾਜ ਲੈ ਕੇ ਆਉਣ ਲੇਕਿਨ ਇੱਕ ਲਾਹੇ ਅਮਲ ਹੋਣਾ ਚਾਹੀਦਾ ਇੱਕ ਤਰੀਕਾਕਾਰ ਐਸਾ ਹੋਣਾ ਚਾਹੀਦਾ ਕਿ ਇੱਕ ਬੰਦੇ ਕੋਲ ਪਲੇਟਫਾਰਮ ਹੋਵੇ ਇੱਕ ਸੜਕ ਹੋਵੇ ਉਹਦੇ ਉੱਤੇ ਚੱਲਣਾ ਕਿ ਜੀ ਇਹਦੇ ਤੋਂ ਜਿਹੜਾ ਬਾਹਰ ਹੈ ਸਾਡੇ ਕ੍ਰਾਈਟੇਰੀਆ ਤੋਂ ਅਗਰ ਜਿਹੜਾ ਬਾਹਰ ਹੋ ਰਿਹਾ ਉਹਨੂੰ ਬਾਹਰ ਕੱਢ ਦਿਉ ਕਿਉਂਕਿ ਅਸੀਂ ਇੱਕ ਹਿਕਮਤ ਅਮਲੀ ਨਾਲ ਚੱਲਣਾ ਕਿਉਂਕਿ ਜਿਹੜੀਆਂ ਹਕੂਮਤਾਂ ਨੇ ਤੁਸੀਂ ਦੇਖਦੇ ਹੋ ਇੰਡੀਆ ਦੇ ਵਿੱਚ BJP ਦੀ ਹਕੂਮਤ ਹੈ ਇੰਡੀਆ ਦੀ ਹਕੂਮਤ ਹੈ ਜ਼ਿਆਦਾਤਰ ਹਿੰਦੂਆਂ ਦੀ ਹਕੂਮਤ ਹੈ ਅਤੇ ਫਿਰ ਉਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ ਉਹ ਫਿਰ ਜਿਹੜਾ ਇੱਕ ਸਿੱਖਾਂ ਦੇ ਵਿੱਚੋਂ ਇੱਕ ਬੰਦਾ ਉੱਠਦਾ ਨਾ ਉਹਨੂੰ ਸਾਈਡ 'ਤੇ ਕਰਨ ਦੀ ਕੋਸ਼ਿਸ਼ ਕਰਦੇ ਨੇ ਪਿਛਲੇ ਦਿਨਾਂ ਦੀਪ ਸਿੱਧੂ ਗਿਆ ਫਿਰ ਉਸ ਵਕਤ ਕਬੱਡੀ ਦਾ ਪਲੇਅਰ ਹੈ ਨਾਮ ਭੁੱਲ ਗਿਆ ਉਹਨੂੰ ਗਰਾਊਂਡ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਫਿਰ ਅੰਮ੍ਰਿਤਪਾਲ ਸਾਹਿਬ ਅੱਜ ਕੱਲ੍ਹ ਹਜੇ ਤੱਕ ਉਹ ਮੰਜ਼ਰ ਤੋਂ ਪਰੇ ਨੇ ਪਤਾ ਨਹੀਂ ਕਿੱਥੇ ਚਲੇ ਗਏ ਨੇ ਨਾ ਉਹਨਾਂ ਦਾ ਕੋਈ ਪਤਾ ਲੈ ਰਿਹਾ ਹਾਲਾਂਕਿ ਉਹ ਇੱਕ ਫੈਮਿਲੀ ਵਾਲਾ ਬੰਦਾ ਉਹਦੇ ਬਾਲ ਬੱਚੇ ਸਾਰਾ ਕੁਛ ਅਤੇ ਪਿੱਛੇ ਹੁੰਦੇ ਕੋਈ ਵੀ ਨਹੀਂ ਖੜਾ ਉਸ ਤੋਂ ਬਾਅਦ ਅੱਜ ਕੱਲ੍ਹ ਮਤਲਬ ਕਿ ਇੱਕ ਹੋਰ ਇਹਨਾਂ ਦਾ ਗੁਲੂਕਾਰ ਸੀ ਸਿੱਧੂ ਮੂਸੇਵਾਲਾ ਉਹਨੂੰ ਸਿਰੇਆਮ ਬਾਜ਼ਾਰ 'ਚ ਜਾਂਦੇ ਆ ਮਤਲਬ ਕਿ ਉਹਨਾਂ 'ਤੇ ਵੀ ਅਟੈਕ ਕਰਕੇ ਉਹਨੂੰ ਵੀ ਮਤਲਬ ਕਿ ਮੰਜ਼ਰ ਤੋਂ ਪਿੱਛੇ ਕਰਤਾ ਇਹ ਦੋਸਤੋ
ठीक है, खालसा राज आना चाहिए, बिल्कुल आना चाहिए, क्योंकि खालसा राज दियां क्वालिटियां ये ने कि इंसाफ होएगा, फिर चोरी डकैती हर शहर तो जुल्म तो बचत होएगी, बंद लोगों की जुल्म के खिलाफ, मतलब कि खालसा राज जुल्म दियां जड़ां वड्डेगा, लेकिन उन्दे लियान वास्ते एक तरीकाकार होना चाहिए। हुण देखो इन्हां ने किन्नी प्यारी गल की कि गुरु गोबिंद सिंह साहब ने 4 बेटे अपने कुर्बान किए ने, ठीक है, तो उन्होंने पिछे तुसी मतलब कि उन्होंने तरीकेकार नू लैके चलो तो तुसी जरूर खालसा राज लै आओगे। फिर वड्डिया वड्डिया कुर्बानियां सिखां दे विच लोगों ने दित्तियां, वड्डे वड्डे जवान सिख भरावां ने मतलब कुर्बानियां दित्तियां, लेकिन एक तरीकाकार होएगा ना तो मंजिल बंदे नू मिल ही जाती है। मैं इन्ना ज़्यादा जानता नहीं गा क्योंकि मैं एक पाकिस्तान च रहना तो हिंदुस्तान दे विच की चल रहा, लेकिन खालसा राज आना तो है वे, लेकिन उन्हें वास्ते जरूरी है कि जेडे फॉलोअर होंगे ने, जेडे सपोर्टर होंगे ने ना, वो पूरी सपोर्ट करन, क्योंकि एक लीडर उन्नी देर तक ही चलता जिनी देर तक उनकी बैकअप ते उनके बैक ते लोग खड़े होंगे ना। साढ़े इधर इमरान खान नू तुसी देख लो, पहलों एक बार उन्होंने फड़िया तो पूरी आवाम सड़कों पर आ गई तो छड़ दिता गया, फिर की होया, फिर दूसरी बार उन्होंने फड़िया तो कोई आवाम बाहर निकली नहीं, तो अजकल पता ही कोई नहीं इमरान खान कित्थे वे। तो सपोर्ट बैकअप होना बहुत जरूरी है। दोस्तों बड़ी अच्छी वीडियो सी, कैसी लगी थानू वीडियो, एक लाइक जरूर करना, मिलने एक नवी वीडियो च, अपना ख्याल रखना, मैनू दुआ में याद रखना, बहुत सारा प्यार, अल्लाह हाफिज़।